Hello friends, welcome to our channel guru.com. In this channel, regular videos are uploaded for the preparation of Master Cadre 2020. So like, share and subscribe our channel guru.com and also press the bell icon for latest notifications of videos. So aaj assi discuss karna hai ji previous year jada paper siga chemistry da, tuhanu questions de naal naal answer vi jede ke आंसर की जिहड़ी रिवाइज्ड होकर आई सी इस टाइम के उत्ते वो वाले सारे आंसरस शो किए गए हैं. सो यह वीडियो थोड़े लिए बहुत हैल्पफुल होएगी. अगर तुम प्रैपरेशन कर रहे हो कैमिस्ट्री की, थोड़ा फुली सॉल्व पेपर मिल रहा है प्रीवियस ईयर कैमिस्ट्री का. सो इस वीडियो के विच असी यह पेपर टोटली डिस्कस करना है, क्वेश्चन विद आंसरस अकॉर्डिंग टू द रिवाइज्ड आंसर की. ठीक है जी, चलो डिस्कस करते हैं. देखो जी, फर्स्ट क्वेश्चन, एन ऑर्गेनिक कंपाउंड दैट रिड्यूसेस बोथ टोलन रिएजेंट एंड फैलिंग सॉल्यूशन, इट कैन बी. फोर ऑप्शंस ने जी, इसका जो ए ऑप्शन है बिल्कुल करेक्ट है. नंबर सेकंड, विच प्रोडक्ट इज फॉर्म्ड व्हेन डाइथाइल ईथर इज हीटेड विद कंसंट्रेटेड एच आई. सो इसका ऑप्शन नंबर डी, इथाइल आयोडाइड, यही करेक्ट ऑप्शन है. नंबर थर्ड, विच ऑफ द फॉलोइंग इज द बेस्ट मैथड फॉर मेकिंग आइसोप्रोपाइल मिथाइल ईथर. ठीक है जी, इसका ऑप्शन नंबर सी करैक्ट ऑप्शन है. उस तो बाद क्वेश्चन नंबर फोर, विच ऑफ द फॉलोइंग रिएजेंट्स विल बी यूजफुल इन डिस्टिंग्विशिंग बिटवीन फॉलोइंग टू अमाइंस. ये थोन दिते हुए ने अमाइंस, तो यदा ऑप्शन नंबर बी बिल्कुल करैक्ट ऑप्शन है. क्वेश्चन नंबर फाइव, नैचुरल सिल्क इज अ. क्वेश्चन नंबर बी फिफ्थ का आंसर हैगा बी, पॉलीअमाइड. ठीक है जी, नैचुरल सिल्क है पॉलीअमाइड. उस तो बाद नंबर सिक्स, विच ऑफ द फॉलोइंग इज़ नॉट ए को पॉलीमर. तो क्रॉस जिहड़ा को पॉलीमर है, नंबर सी क्रॉस को पॉलीमर इज़ द राइट ऑप्शन है. उस तो बाद जिहड़ा एक क्वेश्चन है सैवन, तो बहुत ज़्यादा ईजी क्वेश्चन आया हुआ सीगा पेपर के. हाइड्रोलिसिस विद द फॉलोइंग गिवज़ ओनली ग्लूकोज. इन्हों के किन्हां दी हाइड्रोलिसिस करे तो ग्लूकोज मिलता है, तो यह ऑप्शन नंबर ए बिल्कुल करैक्ट है, माल्टोज. ठीक है जी, अगर थोड़े को क्वेश्चन पेपर है तो बहुत वधिया गल है. अगर नहीं है और आंसर नहीं है थोड़े को, इस वीडियो तो ही स्क्रीनशॉट ले लो तो अपने को रखो, थोड़ी प्रैपरेशन के लिए बहुत हैल्पफुल होणगे ये क्वेश्चनस. नंबर एट, डाई न्यूक्लियोटाइड इज ऑबटेन्ड बाई ज्वाइनिंग टू न्यूक्लियोटाइड्स टूगैदर बाई फॉस्फोडाइएस्टर लिंकेज बिटवीन विच कार्बन एटम ऑफ पेंटोज शुगर ऑफ न्यूक्लियोटाइड्स आर दीज लिंकेज प्रेजेंट. तो यदा जो ऑप्शन ए है जी, फाइव एंड थ्री, ये इसका बिल्कुल करैक्ट ऑप्शन है. जोड़ा ए वाला क्वेश्चन सेगा, द एब्सोल्यूट कॉन्फिग्रेशन एट द टू कायरल सेंटर्स ऑफ कैम्फर इज. इसका रिवाइज्ड आंसर कि आंसर नहीं दिता हुआ सी, सो ये खुद तो डिस्क अपना जरा सर्च करके और सॉल्व करके यदा आंसर खुद तो देखना है. आई थिंक ये थोड़ी मिसटेक है क्वेश्चन के करके जो आंसर है वो रेलेवेंट नहीं आ रहा. उस तो बाद क्वेश्चन नंबर टेन, मैच द अमाइनो एसिड्स विद योर स्ट्रक्चर. एक साइड के उत्ते स्ट्रक्चर गिवन ने, तो इधर ग्लूटामिक एसिड, सीरीन, हैसपरेजिन, हिस्टिडिन, ट्रिप्टोफैन. ठीक है, तो यदा जोड़ा आंसर है ऑप्शन नंबर डी बिल्कुल करैक्ट है जी. ठीक है जी, क्वेश्चन नंबर इलेवन, लॉ ऑफ रेसीप्रोकल प्रपोर्शनस कैन बी यूज टू डिटरमिन. जिहड़ा यह लॉ है रेसीप्रोकल प्रपोर्शन का, यह किसने डिटरमिन करने के लिए यूज़ किया जाता है, तो ऑप्शन नंबर बी, इक्विवेलेंट मासेस इज़ द करैक्ट ऑप्शन. क्वेश्चन नंबर ट्वेल्थ, व्हाट विल बी द नंबर ऑफ मोल्स ऑफ ओ टू इन 1.0 लीटर ऑफ एयर कंटेनिंग 21% ऑफ ओ टू बाय वॉल्यूम अंडर स्टैंडर्ड कंडीशंस. ऑप्शन नंबर ए इज़ द करैक्ट ऑप्शन. क्वेश्चन नंबर थर्ड, द लाइटेस्ट पार्टिकल इज़. ए भी बहुत ज़्यादा ईजी क्वेश्चन आया हुआ सी. क्वेश्चन या ऑप्शन नंबर ए, इलेक्ट्रॉन. ठीक है जी, इलेक्ट्रॉन लाइटेस्ट पार्टिकल है जी. ऑप्शन क्वेश्चन नंबर फोर, व्हाट विल बी द वेव नंबर ऑफ लाइंस हैविंग द फ्रीक्वेंसी ऑफ 5×10^16 साइकिल पर सेकंड. ऑप्शन नंबर सी करेक्ट ऑप्शन. क्वेश्चन नंबर 15, विच ऑफ द फॉलोइंग फिनोमिनन विल अकर व्हेन टू एटम्स ऑफ द सेम स्पिन विल रिएक्ट. ऑप्शन नंबर सी
ठीक है, बोथ ए एंड बी बॉन्डिंग विल नॉट अकर और ऑर्बिटल ओवरलैप विल नॉट अकर. तो सी ऑप्शन इज द करेक्ट ऑप्शन. क्वेश्चन नंबर 16, अमंग द फॉलोइंग द मॉलिक्यूल विद द हाइएस्ट डाइपोल मोमेंट इज. सो हाइएस्ट डाइपोल मोमेंट ऑप्शन नंबर ए इज द करेक्ट ऑप्शन. क्वेश्चन नंबर 17, फॉर ए रिएक्शन टू बी स्पॉन्टेनियस एट ऑल टेम्परेचर्स, ऑप्शन नंबर ए इज द करेक्ट ऑप्शन ऑफ 17th क्वेश्चन. सो अगर तुम चाहते हो कि एवं ही रेगूलर वीडियोज़ है जिड़िया थोड़ी प्रैपरेशन के लिए हेल्पफुल आदि रहन लगातार तो थानू मिलदी रहन, तो साढ़े चैनल गुरु एडूकॉम नू लाइक शेयर तो सबसक्राइब कर लो, तो नाली नाली जड़ा बैल आइकन है उसनों भी प्रेस कर लो. ठीक है जी, तो एवें ही बहुत यूजफुल जड़िया वीडियोज़ हैं थोड़ी हेल्प करनगियां वो थानू रेगूलरली मिलदी रहनगियां. सो 18th, the heat content of a system is called. ये भी बहुत ज़्यादा ईजी क्वेश्चन सीगा. ठीक है, कुछ क्वेश्चन तो बिल्कुल डायरेक्ट ही पूछे गए हैं और जेडे बिल्कुल बेसिक्स क्वेश्चन है. ठीक है, ये हुण थर्ड क्वेश्चन है जिहड़ा कि बहुत ज़्यादा सिंपल तो बहुत ज़्यादा ईजी आया हुआ सीगा प्रीवियस ईयर दे विच. द हीट कंटेंट ऑफ ए सिस्टम इज कॉल्ड इनथैलपी, ऑप्शन ए. उस तो बाद द इनवर्जन ऑफ केन शुगर इज रिप्रजेंट, ये थानू रिप्रजेंटेशन दिखाई है, इट इज़ ए रिएक्शन ऑफ, ये कौन सी रिएक्शन है जी, ऑप्शन नंबर सी सीडो यूनिमोलिक्यूलर. उस तो बाद देखो जी, असं सारे क्वेश्चन डिस्कस करने हैं तो करके फास्ट चलना पै रहा है, तुम स्क्रीनशॉट ले चलो नाल दी नाल. द रेट लॉ फॉर ए रिएक्शन बिटवीन द सबस्टांस ए एंड बी इज गिवन बाय, ए रेट दिता हुआ है, ऑन डबलिंग द कंसनट्रेशन ऑफ ए एंड हॉलविंग द कंसनट्रेशन ऑफ बी द रेशो ऑफ द न्यू रेट टू द अर्लीअर रेट ऑफ द रिएक्शन विल बी, ऑप्शन नंबर डी इज़ द करैक्ट ऑप्शन. उस तो बाद विच ऑफ द फॉलोइंग स्टेटमेंट इज़ नॉट करैक्ट, चारों ऑप्शन तुम एक बार देख लो. कैमिकल एब्जॉर्प्शन डिक्रीज एट हाई टेंपरेचर एंड लो प्रैशर, ए जी ऑप्शन सी इनकोरैक्ट सी, तो ऑप्शन नंबर बी इज़ द करैक्ट आंसर. 22 क्वेश्चन है, जिलेटिन सोल्यूशन इज नॉट प्रेसिपिटेटेड बाय एडिंग NaCl सोल्यूशन बिकॉज, क्यों नहीं प्रेसिपिटेट होंगे जी, एवरी जेलेटिन पार्टिकल इज इनवेल्व्ड बाय अ वाटर लेयर. सो ऑप्शन नंबर सी इज़ द करेक्ट ऑप्शन. 23rd क्वेश्चन देखो, एन एग्जाम्पल ऑफ फ्रेंकल डिफेक्ट इज, फ्रेंकल डिफेक्ट की एग्जाम्पल केड़ी है जी, ऑप्शन नंबर सी. उस तो बाद 24 क्वेश्चन, ए मेटल हैज़ ए FCC क्रिस्टल स्ट्रक्चर, द लेंथ ऑफ द यूनिट सेल इज 404 PM, what is the molar mass of a metal atoms if the density of metal is 2.72. ठीक है जी, आ सानू दिता होया सारा, तो ये ऑप्शन नंबर ए है जिहड़ा, ये बिल्कुल करैक्ट ऑप्शन है. सो 25, ये तुसी रीड कर लो जी, ए 6.90 mKOH सोल्यूशन इज वाटर कंटेन 30% बाय मास ऑफ KOH, द डेंसिटी ऑफ द सोल्यूशन विल बी, ऑप्शन नंबर बी इज द करैक्ट आंसर. सो ये जो कटिंग वगैरह इन थोड़ा इग्नोर करके तुसी अपने क्वेश्चन के उत्ते फोकस करना है. द लिक्विड पेयर ऑफ बेंजीन एंड टॉलिन शोज, जिहड़ा लिक्विड पेयर है बेंजीन ते टॉलिन दा, वो की शो करता है, ऑप्शन नंबर सी प्रैक्टिकली नो डेविएशन फ्रॉम रॉल्ट लॉ. ठीक है जी. 27th, व्हेन ए पीस ऑफ कॉपर वायर इज इमर्स्ड इन ए सोल्यूशन ऑफ सिल्वर नाइट्रेट द कलर ऑफ द सोल्यूशन बिकम्स ब्लू, दिस इज ड्यू टू द, ये किस करके होंगे जी, ऑक्सीडेशन ऑफ कॉपर. ठीक है जी, ऑप्शन नंबर ए है जिहड़ा, ओही इस क्वेश्चन का करैक्ट आंसर है. सो नॉर्मल हाइड्रोजन इलैक्ट्रोड हैज़ बीन असाइंड ए पोटेंशियल ऑफ, कितना पोटेंशियल होंगे इसी 0 volt का. ठीक है जी, ऑप्शन नंबर ए है जिहड़ा, ओही करैक्ट आंसर है. उस तो बाद देखो जी 29, ये जिहड़े प्रीवियस ईयर क्वेश्चंस होंगे ये स्टडी करना बिल्कुल अच्छे तरीके नाल साढ़े लिए बहुत ज़्यादा इंपॉर्टेंट रोल प्ले करता है, क्योंकि जेडे इस टाइम के उत्ते क्वेश्चन आए हुए हैं थानू इस तो ये जिहड़ा अंदाजा बिल्कुल लग जाता है कि नैक्सट टाइम किमें क्वेश्चन आ सकते हैं, किन्ने डीप जां किस कंसैप्ट दे विचों ज़्यादा क्वेश्चन आए सीगे, किहड़ा इंपॉर्टेंट है. ठीक है जी, तो जिहड़े इन्हां दे विच ऑप्शन दिते हुए ने चार चार, वो भी तुसीं एक बार स्टडी कर लेने, सारे डिटेल दे विच कंसैप्ट है सारे जिहड़े कि प्रीवियस टाइम दे आए सी, और सारे तुसीं बिल्कुल डिटेल दे विच एक बार कवर कर लियो. ठीक है जी. सो 29,
A gas will approach ideal behavior at kadon kardi hai ji high temperature and low pressure te. Us to baad number 30, the volume occupied by 5 gram of acetylene gas at 50 degrees Celsius and 740 mm pressure is. The option number B hai jada hai correct hai bilkul. Which of the following factor will favor the reverse reaction in a chemical equilibrium? Is option B dekho, increase in the concentration of one of the product. ठीक है यह आंसर है जी इसका 32 नंबर क्वेश्चन थ्योरी ऑफ एक्टिव मास इंडिकेट्स दैट द रेट ऑफ केमिकल रिएक्शन इज डायरेक्टली प्रोपोर्शनल टू द ए नंबर सी कंसंट्रेशन ऑफ रिएक्टेंट्स ठीक है जी यह आंसर इधर बिल्कुल सही है उस तो बाद 33 क्वेश्चन विच ऑफ द फॉलोइंग मॉलिक्यूल विल शो ए प्योर रोटेशनल स्पेक्ट्रम कौन शो कर दे CO ठीक है ऑप्शन नंबर बी राइट है बैथोक्रोमिक शिफ्ट इज बैथोक्रोमिक शिफ्ट की हुंदी है जी ए वाला जड़ा ऑप्शन नंबर ए है इसका है बिल्कुल करेक्ट आंसर है सो तुसी बैथोक्रोमिक शिफ्ट नू बिल्कुल डिटेल दे विच एक बारी स्टडी कर लेना है उदे उत्ते क्वेश्चन जड़ा बन सकता है नेक्स्ट टाइम भी अच्छा विच 35 क्वेश्चन विच ऑफ द फॉलोइंग स्टेटमेंट इज इनकोरैक्ट है ना विचों केड़ा इनकोरैक्ट है एनजाइम आर इन कोलॉइडल स्टेट या फिर एनजाइम आर कैटलिस्ट या फिर एनजाइम कैन कैटलाइज एनी रिएक्शन यूरेज इज एन एनजाइम तो देखो जी एनजाइम कैन कैटलाइज एनी रिएक्शन ठीक है जी यह आंसर जरा बिल्कुल सही आंसर है क्योंकि इनकोरैक्ट ਅਸੀਂ ਇਹਦੇ ਵਿੱਚੋਂ ਲੱਭਣਾ ਸੀਗਾ ਐਨਜ਼ਾਈਮ ਕੈਨ ਕੈਟਾਲਾਈਜ਼ ਐਨੀ ਰਿਐਕਸ਼ਨ ਇਹ ਤੁਹਾਨੂੰ ਸਭ ਨੂੰ ਹੀ ਪਤਾ ਹੋਏਗਾ ਇਹ ਤਾਂ ਬਹੁਤ ਈਜ਼ੀ ਕੁਐਸਚਨ ਸੀਗਾ ਇਹ ਵੀ ਕਿ ਸਪੈਸ਼ਲ ਐਨਜ਼ਾਈਮ ਹੁੰਦੇ ਆ ਤੇ ਉਹ ਸਪੈਸ਼ਲ ਜਿਹੜੇ ਰਿਐਕਸ਼ਨ ਦੇ ਵਿੱਚ ਹੀ ਉਹ ਕੈਟਾਲਾਈਜ਼ ਕਰ ਸਕਦੇ ਆ ਹਰ ਇੱਕ ਐਨਜ਼ਾਈਮ ਹਰ ਇੱਕ ਰਿਐਕਸ਼ਨ ਨੂੰ ਕੈਟਾਲਾਈਜ਼ ਨਹੀਂ ਕਰ ਸਕਦਾ ਸੋ ਇਹ ਕਾਮਨ ਸੈਂਸ ਬੇਸਡ ਔਰ ਬਿਲਕੁਲ ਈਜ਼ੀ ਕੁਐਸਚਨ ਆਇਆ ਸੀਗਾ ਬਹੁਤ ਜ਼ਿਆਦਾ ਈਜ਼ੀ ਹੈ ਇਹ ਉਸ ਤੋਂ ਬਾਅਦ ਦੇਖੋ ਗਲੋਬਲ ਵਾਰਮਿੰਗ ਕੈਨ ਬੀ ਰਿਡਿਊਸਡ ਬਾਈ ਗਲੋਬਲ ਵਾਰਮਿੰਗ ਨੂੰ ਕਿਵੇਂ ਰਿਡਿਊਸ ਕੀਤਾ ਜਾ ਸਕਦਾ ਹੈ ਪਲਾਂਟਿੰਗ ਆਫ ਮੋਰ ਟ੍ਰੀਜ਼ decreasing use of automobiles vehicles and increasing use of cycling or preserving rain water in wells ponds and lakes dekho ji ye sare hi sahi ne tada matlab option number d hai jada all of the three above eh jada hai ga bilkul sahi hai global warming ena tin tarikyan naal assi decrease kar sakde ha planting karke automobiles vehicles da ghat use karke te rain water in wells ponds and lake nu paniyan nu preserve karke theek hai ji ਸੋ ਦੇਖੋ ਚਾਰ ਪੰਜ ਕੁਐਸਚਨ ਅਸੀਂ ਹੁਣੇ ਸਟੱਡੀ ਕੀਤੇ ਆ ਜਿਹੜੇ ਕਿ ਬਹੁਤ ਜ਼ਿਆਦਾ ਈਜ਼ੀ ਕੁਐਸਚਨ ਆਏ ਹੋਏ ਆ ਠੀਕ ਹੈ ਤਾਂ ਇਹ ਤਾਂ ਤੁਹਾਡੇ ਨੰਬਰ ਕਿਤੇ ਨਹੀਂ ਗਏ ਬਹੁਤ ਜ਼ਿਆਦਾ ਈਜ਼ੀ ਜਿਹੜੇ ਕੁਐਸਚਨ ਆ ਤੁਸੀਂ ਬਿਲਕੁਲ ਅੱਛੇ ਤਰੀਕੇ ਨਾਲ ਕਰ ਲਓਗੇ ਅਤੇ ਜਿਹੜੇ ਬਾਕੀ ਤੁਹਾਡੇ ਕਨਸੈਪਟ ਰਹਿੰਦੇ ਆ ਹੁਣ ਵੀ ਅਤੇ ਉਹ ਤੁਸੀਂ ਸਿਲੇਬਸ ਦੇ ਅਕੋਰਡਿੰਗ ਸਾਰਾ ਬਿਲਕੁਲ ਤਿਆਰ ਕਰ ਲਓ ਆਪਣਾ ਪ੍ਰਿਪੇਅਰ ਕਰ ਲਓ ਸਿਲੇਬਸ ਦੇ ਅਕੋਰਡਿੰਗ ਚੱਲੋ ਏਅਰ ਇਜ਼ ਪਲਿਊਟਡ ਬਾਏ ਦੇਖੋ ਇੰਡਸਟਰੀਅਲ ਐਫਲੂਐਂਟਸ ਪੈਸਟੀਸਾਈਡ ਆਟੋਮੋਬਾਈਲ ਐਗਜ਼ੋਸਟ ਆਲ ਆਫ ਦਾ ਥ੍ਰੀ ਅਬਵ ਠੀਕ ਹੈ ਇਹਨਾਂ ਏਅਰ ਜਿਹੜੀ ਪੋਲਿਊਸ਼ਨ ਪੋਲਿਊਟਡ ਹੁੰਦੀ ਹੈ ਇਹਨਾਂ ਤਿੰਨਾਂ ਤਰੀਕਿਆਂ ਦੇ ਨਾਲ ਹੋ ਸਕਦੀ ਹੈ ਇੰਡਸਟਰੀਅਲ ਐਫਲੂਐਂਟਸ ਵੀ ਪੋਲਿਊਟ ਕਰਦੇ ਆ ਪੈਸਟੀਸਾਈਡ ਵੀ ਕਰਦੇ ਆ ਅਤੇ ਆਟੋਮੋਬਾਈਲ ਐਗਜ਼ੋਸਟ ਵੀ ਕਰਦਾ ਤਾਂ ਇਹ ਵੀ ਬਿਲਕੁਲ ਈਜ਼ੀ ਜਿਹਾ ਕੁਐਸਚਨ ਆਇਆ ਹੋਇਆ ਸੀਗਾ ਠੀਕ ਹੈ ਉਸ ਤੋਂ ਬਾਅਦ ਦਾ ਨਿਊਕਲੀਅਸ ਇਜ਼ ਸਟੇਬਲ ਅਪ ਟੂ ਕਿਹੜੀ ਰੇਸ਼ੋ ਦੇ ਉੱਤੇ ਸਟੇਬਲ ਰਹਿੰਦਾ ਹੈਗਾ ਨੰਬਰ ਸੀ 1.6 ਠੀਕ ਹੈ ਜੀ ਉਸ ਤੋਂ ਬਾਅਦ 39 suppose you are asked for extraction of zinc ion from an aqueous solution using acetone as reagent theek hai among the following which solvent will you suggest theek hai keda suggest karange ji chloroform option c is the correct answer which among the following is transporter of oxygen from air to human body ਅਗਰ ਕਿਸੇ ਨੇ ਜਿਹੜੀ ਬਾਇਓ ਹੈ ਉਹ ਅੱਛੇ ਤਰੀਕੇ ਨਾਲ ਕੀਤੀ ਹੋਈ ਹੈ ਤਾਂ ਇੱਕ ਤਰ੍ਹਾਂ ਨਾਲ ਤੁਸੀਂ ਬਾਇਓ ਦਾ ਕੁਐਸਚਨ ਵੀ ਕਹਿ ਸਕਦੇ ਹੋ ਸਾਇੰਸ ਦੇ ਵੀ ਕੈਮਿਸਟਰੀ ਦੇ ਵਿੱਚ ਵੀ ਆਉਂਦਾ ਇਹ ਵੀ ਬਹੁਤ ਈਜ਼ੀ ਕੁਐਸਚਨ ਸੀਗਾ ਹੀਮੋਗਲੋਬਿਨ ਠੀਕ ਹੈ ਜੀ ਐਵੇਂ ਤਾਂ ਰਿਲੇਟਡ ਕੁਐਸਚਨ ਹੀ ਪ੍ਰੀਵੀਅਸ ਈਅਰ ਜੋਲੋਜੀ ਦੇ ਵਿੱਚ ਵੀ ਆਇਆ ਸੀਗਾ ਠੀਕ ਹੈ ਸਰ ਬਹੁਤ ਜ਼ਿਆਦਾ ਈਜ਼ੀ ਕਨਸੈਪਟ ਹੁੰਦਾ ਕਿਉਂਕਿ ਜਿਹੜਾ ਆਕਸੀਜਨ ਕੈਰੀਅਰ ਹੈਗਾ ਬਾਡੀ ਦੇ ਵਿੱਚ ਉਹ ਹੀਮੋਗਲੋਬਿਨ ਹੀ ਹੈ ਹਰ ਇੱਕ ਸੈੱਲ ਹੈ ਜਿਹੜਾ ਤੁਹਾਨੂੰ ਕੈਮਿਸਟਰੀ ਦੇ ਸਟੂਡੈਂਟ ਨੂੰ ਇੱਕ ਵਾਰੀ ਐਕਸਪਲੇਨ ਕਰ ਦੇਣਾ ਚਾਹੁੰਦੀ ਹਾਂ ਇੱਥੇ ਹਰ ਇੱਕ ਬਾਡੀ ਸੈੱਲ ਹੈ ਜਿਹੜਾ ਉਹ ਰਿਸਪਾਇਰ ਕਰਦਾ ਠੀਕ ਹੈ ਜੀ ਤਾਂ ਇਹਦਾ ਮਤਲਬ ਹਰ ਇੱਕ ਬਾਡੀ ਸੈੱਲ ਦੇ ਤੱਕ ਆਕਸੀਜਨ ਜਿਹੜੀ ਉਹ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ ਤਾਂ ਉਹ ਕਿਵੇਂ ਪਹੁੰਚਦੀ ਹੈ ਫਿਰ ਬਲੱਡ ਦੇ ਥਰੂ ਬਲੱਡ ਦੇ ਵਿੱਚ ਵੀ ਜੋ ਹੀਮੋਗਲੋਬਿਨ ਹੈ ਉਹਦੇ ਨਾਲ ਬਾਈਂਡ ਹੋ ਜਾਂਦੀ ਹੈ ਆਕਸੀਜਨ ਅਤੇ ਐਵੇਂ ਉਹ ਜਿਹੜੀ ਕੈਰੀ ਕਰਦੀ ਹੈ ਸਾਰੇ ਤੱਕ ਠੀਕ ਹੈ ਅਤੇ ਐਵੇਂ ਹੀ ਇੱਕ ਕੁਐਸਚਨ ਇਹਦੇ ਉੱਤੇ ਹੋਰ ਬਣ ਸਕਦਾ ਹੈ ਐਵੇਂ ਕੁਐਸਚਨ ਆ ਸਕਦਾ ਹੈ ਕਿ ਜਿਹੜੀ ਆਟੋਮੋਬਾਈਲਸ ਦੇ ਵਿੱਚੋਂ CO ਨਿਕਲਦੀ ਹੈ ਕਾਰਬਨ ਮੋਨੋਆਕਸਾਈਡ ਜਿਹੜੀ ਨਿਕਲਦੀ ਹੈ
ਕਿ ਉਹ ਕਿਵੇਂ ਪ੍ਰੀਵੈਂਟ ਕਰ ਦਿੰਦੀ ਹੈ ਜਿਹੜਾ ਟਰਾਂਸਪੋਰਟ ਹੈ ਆਕਸੀਜਨ ਦਾ ਬੋਡੀ ਦੇ ਵਿੱਚ, ਤਾਂ ਉਸ ਟਾਈਮ ਦੇ ਉੱਤੇ ਕੀ ਹੁੰਦਾ ਹੈ ਕਿ ਆਕਸੀਜਨ ਦੀ ਜਗ੍ਹਾ ਦੇ ਉੱਤੇ ਕੀ ਆ ਜਾਂਦਾ, ਹੀਮੋਗਲੋਬਿਨ ਦੇ ਨਾਲ ਅਟੈਚ ਹੋ ਜਾਂਦਾ ਹੈ ਕਾਰਬਨ ਮੋਨੋਆਕਸਾਈਡ, ਠੀਕ ਹੈ, ਹੀਮੋਗਲੋਬਿਨ ਦੇ ਨਾਲ CO ਜਿਹੜਾ ਹੈਗਾ ਉਹ ਅਟੈਚ ਹੋ ਜਾਂਦਾ ਹੈ, ਅਤੇ ਜਿਹਦੇ ਕਰਕੇ ਆਕਸੀਜਨ ਟਰੈਵਲ ਮਤਲਬ ਕਿ ਟਰਾਂਸਪੋਰਟ ਨਹੀਂ ਹੋ ਸਕਦੀ, ਠੀਕ ਹੈ ਜੀ। ਤਾਂ ਜਿਹੜਾ ਜਿਹੜਾ ਆਟੋਮੋਬਾਈਲਸ ਦੇ ਵਿੱਚੋਂ ਕਾਰਬਨ ਮੋਨੋਆਕਸਾਈਡ ਨਿਕਲਦਾ ਹੈ, ਅਗਰ ਇਹ ਤੁਹਾਡੇ ਹੀਮੋਗਲੋਬਿਨ ਦੇ ਨਾਲ ਆਪਣਾ ਸਟੇਬਲ ਕੰਪਾਊਂਡ ਬਣਾ ਲਵੇ, ਤਾਂ ਜਿਹੜੀ ਆਕਸੀਜਨ ਦੀ ਟਰਾਂਸਪੋਰਟੇਸ਼ਨ ਹੈ ਬੋਡੀ ਦੇ ਵਿੱਚ ਉਹ ਨਹੀਂ ਹੋ ਪਾਉਂਦੀ, ਠੀਕ ਹੈ ਜੀ। ਇਹ ਵੀ ਕੁਐਸਚਨ ਆਇਆ ਹੋਇਆ ਸੀਗਾ, ਸੋ ਇਹ ਵੀ ਜਿਹੜਾ ਇਹਦਾ ਇਹ ਕੁਐਸਚਨ ਅਤੇ ਇਸਦਾ ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ ਹੈ, ਇਹ ਦੋਨੋਂ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਪੇਪਰ ਦੇ ਪੁਆਇੰਟ ਆਫ ਵਿਊ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਦੇਖੋ ਜੀ 41, ਦਾ CFSC ਐਨਰਜੀ ਆਫ ਕੰਪਲੈਕਸ ਦਿੱਤਾ ਹੋਇਆ ਹੈ ਕਿੰਨੀ ਹੋਊਂਗੀ ਜੀ, ਆਪਸ਼ਨ ਨੰਬਰ A ਕਰੈਕਟ ਹੈ ਜੀ। ਉਸ ਤੋਂ ਬਾਅਦ 42, ਇਨ ਦਾ ਟ੍ਰੈਂਗੂਲਰ ਕਲੱਸਟਰ, ਇਹ ਵਾਲਾ ਤੁਹਾਨੂੰ ਦਿੱਤਾ ਹੈ, ਦਾ ਇਫੈਕਟਿਵ ਅਟੋਮਿਕ ਨੰਬਰ ਆਫ ਈਚ ਮੈਟਲ ਸੈਂਟਰ ਆਇਰਨ ਦਾ, ਠੀਕ ਹੈ, 36, ਠੀਕ ਹੈ ਜੀ। ਉਸ ਤੋਂ ਬਾਅਦ ਦਾ ਕਲਰ ਆਫ, ਇਹ ਦੇਖੋ ਇਹ ਵੀ ਈਜ਼ੀ ਕੁਐਸਚਨ 'ਚ ਹੀ ਆ ਜਾਂਦਾ ਹੈ, ਕਲਰਲੈਸ ਹੁੰਦਾ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ when air is passed through an aqueous solution of COF2 in presence of fluoride ions it is expected to form stable but none of the above, ina de vich kise te vi stable nahi ho pandi. Us to baad the catenation is best formed by, catenation carbon di hi vadhiya hundi hai ji, theek hai, option number A correct hai. Te jehda ye 46 question hai, ਇਸਦਾ ਵੀ ਆਂਸਰ ਜਿਹੜਾ ਉੱਥੇ ਗਿਵਨ ਨਹੀਂ ਸੀਗਾ ਆਂਸਰ ਕੀ ਦੇ ਵਿੱਚ, ਤਾਂ ਇਹ ਤੁਸੀਂ ਖੁਦ ਤੋਂ ਇੱਕ ਵਾਰੀ ਸਟੱਡੀ ਕਰ ਲੈਣਾ ਹੈ ਪਲਾਸਟਰ ਆਫ ਪੈਰਿਸ ਦਾ, ਅਤੇ ਦੇਖ ਲੈਣਾ ਹੈ ਕਿ ਪਤਾ ਸ਼ਾਇਦ ਇਹਦੇ ਵਿੱਚੋਂ ਸਾਰੇ ਹੀ ਆਪਸ਼ਨ ਸ਼ਾਇਦ ਗਲਤ ਸੀਗੇ, ਅਤੇ ਇੱਕ ਵਾਰ ਤੁਸੀਂ ਇਹ ਖੁਦ ਤੋਂ ਚੈੱਕ ਕਰ ਲੈਣਾ, ਕਿਉਂਕਿ ਕੋਈ ਇਹਨਾਂ ਵਿੱਚ ਮਿਸਟੇਕ ਹੋਈ ਹੈ ਤਾਂ ਹੀ ਕਰਕੇ ਉਹਨਾਂ ਨੇ ਇਹ ਆਂਸਰ ਨਹੀਂ ਦਿੱਤੇ ਸੀ ਉਸ ਟਾਈਮ ਦੇ ਉੱਤੇ, ਠੀਕ ਹੈ ਜੀ। ਤਾਂ ਜਿਹੜਾ ਪਲਾਸਟਰ ਆਫ ਪੈਰਿਸ ਦਾ ਕੈਮੀਕਲ ਫਾਰਮੂਲਾ ਹੈ ਇਹ ਤੁਸੀਂ ਖੁਦ ਤੋਂ ਸਟੱਡੀ ਕਰ ਲੈਣਾ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਓਜ਼ੋਨ ਇਨ ਦਾ ਅਪਰ ਐਟਮੋਸਫੇਅਰ ਅਬਜ਼ੋਰਬ ਹਾਰਮਫੁਲ, ਇਹ ਵੀ ਦੇਖੋ ਕਿੰਨਾ ਬੇਸਿਕ ਕੁਐਸਚਨ ਆਇਆ ਹੋਇਆ, ਕਿੰਨਾ ਈਜ਼ੀ ਕੁਐਸਚਨ ਆਇਆ ਹੋਇਆ। ਓਜ਼ੋਨ ਹੈ ਜਿਹੜੀ ਉਹ ਕਿਹਨੂੰ ਅਬਜ਼ੋਰਬ ਕਰਦੀ ਹੈ, IR ਰੇਡੀਏਸ਼ਨ ਨੂੰ, ਮਾਈਕਰੋਵੇਵ ਰੇਡੀਏਸ਼ਨ ਨੂੰ, ਗਾਮਾ ਰੇਜ਼ ਨੂੰ, ਜਾਂ ਫਿਰ UV ਰੇਡੀਏਸ਼ਨ ਨੂੰ। ਇਹ ਤਾਂ ਸਭ ਨੂੰ ਹੀ ਪਤਾ ਹੈ, ਛੋਟੇ ਹੁੰਦੇ ਤੋਂ ਪੜ੍ਹ ਰਹੇ ਹਾਂ ਅਸੀਂ, UV ਰੇਡੀਏਸ਼ਨ ਨੂੰ, ਅਲਟਰਾ ਵਾਇਲਟ ਰੇਡੀਏਸ਼ਨ ਨੂੰ ਇਹ ਅਬਜ਼ੋਰਬ ਕਰਦੀ ਹੈ ਅਤੇ ਅਰਥ 'ਤੇ ਨਹੀਂ ਆਉਣ ਦਿੰਦੀ। ਅਤੇ ਇਹਦੇ ਨਾਲ ਹੀ ਰਿਲੇਟਡ ਕੁਐਸਚਨ ਆਇਆ ਹੋਇਆ ਸੀਗਾ ਬੋਟਨੀ ਸ਼ਾਇਦ ਜੋਲੋਜੀ ਦੇ ਵਿੱਚ, ਕਿ ਕਿਹੜੀ ਜਿਹੜੀ ਰੇਡੀਏਸ਼ਨ ਹੈ ਉਹ ਸਕਿਨ ਕੈਂਸਰ ਕਰਦੀਆਂ ਹੈ, ਠੀਕ ਹੈ, ਸਕਿਨ ਨਾਲ ਰਿਲੇਟਡ ਡਿਸਆਰਡਰ ਦੇ ਵਿੱਚ ਸਕਿਨ ਕੈਂਸਰ ਜਾਂ ਸਕਿਨ ਦੇ ਨਾਲ ਰਿਲੇਟਡ ਡਿਸੀਜ਼ ਆ ਜਾਂਦੀਆਂ, ਤਾਂ ਉਹਦਾ ਆਂਸਰ ਸੀਗਾ UV ਰੇਡੀਏਸ਼ਨ, ਠੀਕ ਹੈ ਜੀ। ਠੀਕ ਹੈ, ਕਿਉਂਕਿ ਅਗਰ ਓਜ਼ੋਨ ਲੇਅਰ ਡਿਪਲੀਸ਼ਨ ਹੁੰਦੀ ਹੈ ਤਾਂ UV ਰੇਡੀਏਸ਼ਨ ਹੈ ਜਿਹੜੀਆਂ ਉਹ ਅਰਥ ਦੇ ਉੱਤੇ ਆਉਂਦੀਆਂ, ਅਤੇ UV ਰੇਡੀਏਸ਼ਨ ਕੀ ਕੋਜ਼ ਕਰਦੀਆਂ, ਸਕਿਨ ਡਿਸਆਰਡਰ ਕੋਜ਼ ਕਰਦੀਆਂ, ਤਾਂ ਇਹ ਕੁਐਸਚਨ ਵੀ ਤੁਸੀਂ ਨਾਲ ਯਾਦ ਰੱਖਣਾ। ਉਸ ਤੋਂ ਬਾਅਦ 48, ਵਿੱਚ ਅਮੰਗ ਦਾ ਫੋਲੋਇੰਗ ਆਪਸ਼ਨ ਇਜ਼ ਐਕੂਰੇਟ, ਤਾਂ ਜਿਹੜਾ ਆਪਸ਼ਨ ਨੰਬਰ B ਹੈ ਇਹ ਐਕੂਰੇਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ 49, ਅਮੰਗ ਦਾ ਫੋਲੋਇੰਗ ਵਿੱਚ ਮੈਟਲ ਆਇਨ ਇਜ਼ ਐਕਸਪੈਕਟਡ ਟੂ ਸ਼ੋ ESR ਸਿਗਨਲ, ਆਪਸ਼ਨ B ਇਜ਼ ਦਾ ਕੁਰੈਕਟ ਆਂਸਰ। ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ, ਡਾਈਮਿਥਾਈਲ ਸਲਫੋਆਕਸਾਈਡ ਕੋਆਰਡੀਨੇਟਸ ਟੂ ਮੈਟਲ ਐਂਡ ਫੋਰਮਡ ਐਨ ਅਡਕਟ, ਇਹ ਤੁਹਾਨੂੰ ਦਿੱਤਾ ਹੋਇਆ। ਇਟਸ IR ਸਪੈਕਟ੍ਰਮ ਸ਼ੋਡ ਏ ਸ਼ਿਫਟ ਆਫ ਏਵਲੀ ਸਟ੍ਰੈਚਿੰਗ ਫ੍ਰੀਕੁਐਂਸੀ ਟੂ ਲੋਅਰ ਐਨਰਜੀ ਰੀਜਨ ਇਟਸ ਏ ਸਪੋਰਟ, ਇਹ ਕੀ ਸਪੋਰਟ ਕਰਦਾ, ਮੋ ਕੋਆਰਡੀਨੇਸ਼ਨ, ਆਪਸ਼ਨ ਨੰਬਰ A। ਪ੍ਰੋਟੋਨ NMR ਸਪੈਕਟ੍ਰਮ ਆਫ ਮਿਥਾਨੋਲ ਸ਼ੋਜ਼, ਕੀ ਸ਼ੋ ਕਰਦਾ ਹੈ ਜੀ ਇਹ, ਆਪਸ਼ਨ ਨੰਬਰ D ਕੁਰੈਕਟ ਹੈ, 1 ਇੰਟੈਂਸ ਡਬਲਡ ਐਂਡ 1 ਵੀਕ ਕੁਆਟਰਡ, ਠੀਕ ਹੈ ਜੀ। ਉਸ ਤੋਂ ਬਾਅਦ 52, ਵਿੱਚ ਅਮੰਗ ਦਾ ਫੋਲੋਇੰਗ ਕਲੋਰੀਨਸ ਵਿਲ ਨੋਟ ਐਗਜ਼ਿਸਟ NQR ਸਪੈਕਟ੍ਰਮ, ਕਿਹੜੇ ਨਹੀਂ ਕਰਦੇ, ਕਲੋਰੀਨ ਨੈਗੇਟਿਵ, ਠੀਕ ਹੈ, ਇਹ ਆਪਸ਼ਨ ਸਹੀ ਹੈ। ਉਸ ਤੋਂ ਬਾਅਦ ਜ਼ਿੰਕ ਓਰਸ ਵੈਨ ਰੋਸਟਡ ਇਨ ਏਅਰ ਫਰੋਮ 1 ਆਫ ਦਾ ਫੋਲੋਇੰਗ ਪ੍ਰੋਡਕਟ ਟਿਕ ਦਾ ਮੋਸਟ ਲਾਈਕਲੀ 1, ਠੀਕ ਹੈ, ਸਾਰਿਆਂ ਨਾਲ ਹੀ ਇਹਦੇ ਨਾਲ ਵੀ ਇਹਦੇ ਨਾਲ ਵੀ ਹੈ, ਪਰ ਉਹਨਾਂ ਨੇ ਮੈਨਸ਼ਨ ਕਰ ਦਿੱਤਾ ਹੈ ਕਿ ਮੋਸਟ ਲਾਈਕਲੀ 1 ਤੁਸੀਂ ਦੱਸਣਾ, ਤਾਂ ਜਿਹੜਾ ਆਪਸ਼ਨ B ਹੈ ਇਹ ਕੁਰੈਕਟ ਹੈ ਜੀ। ਉਸ ਤੋਂ ਬਾਅਦ 54, ਵਿਚ ਇਜ਼ ਦਾ ਕੁਰੈਕਟ ਸਟੇਟਮੈਂਟ ਅਮੰਗ ਦਾ ਫੋਲੋਇੰਗ, ਕੁਰੈਕਟ ਕਿਹੜੀ ਹੈ ਜੀ, ਆਪਸ਼ਨ ਨੰਬਰ C, ਹਾਈਡਰੋਜਨ ਰਿਐਕਟ ਫਾਸਟਰ ਵਿਦ ਕਲੋਰੀਨ ਐਂਡ D2, ਠੀਕ ਹੈ ਜੀ। ਅਗਰ ਤੁਹਾਨੂੰ ਫਿਰ ਵੀ ਇਸ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਮੈਨੂੰ ਜ਼ਰੂਰ ਪੁੱਛ ਸਕਦੇ ਹੋ, ਠੀਕ ਹੈ ਜੀ। ਦਾ ਐਡੀਸ਼ਨ ਆਫ ਏ ਕਲੋਰਾਈਡ ਟੂ ਏ ਸਲਿਊਸ਼ਨ ਆਫ PD2 ਪੋਜ਼ਿਟਿਵ ਵਿਲ ਫੋਰਮ, ਆਪਸ਼ਨ C ਇਜ਼ ਦਾ ਕੁਰੈਕਟ ਆਂਸਰ ਹੇਅਰ। ਉਸ ਤੋਂ ਬਾਅਦ 56,
ਇਫ ਅਨਪੇਅਰਡ ਇਲੈਕਟ੍ਰੋਨ ਆਫ ਕੋਪਰ ਇਹ ਦਿੱਤਾ ਹੋਇਆ ਇਜ਼ ਲਾਇੰਗ, ਠੀਕ ਹੈ, ਸਾਰਾ ਪੜ੍ਹ ਲਓ ਤੁਸੀਂ, ਇਹਦੇ ਵਿੱਚੋਂ ਬੀ ਹੈ ਜਿਹੜਾ ਇਲੋਂਗੇਟਡ ਓਕਟਾਹੈਡਰਲ, ਇਹ ਸਹੀ ਹੈ। ਉਸ ਤੋਂ ਬਾਅਦ 57 ਕੋਆਰਡੀਨੇਸ਼ਨ ਨੰਬਰ ਉਹਦੇ ਦਿੱਤਾ ਹੋਇਆ ਪੂਰਾ ਕੰਪਲੈਕਸ, ਇਹਦੇ ਵਿੱਚ ਹੈਗਾ 8, ਠੀਕ ਹੈ, ਇਹ ਕੈਲਕੂਲੇਟ ਕਰਨਾ ਹੈ ਤੁਸੀਂ ਖੁਦ ਤੋਂ ਕਰਕੇ ਦੇਖ ਲਿਓ ਇੱਕ ਵਾਰ, 8 ਤੁਹਾਡਾ ਆਨਸਰ ਆਏਗਾ। ਅਮੰਗ ਗਰੁੱਪ 3 ਐਲੀਮੈਂਟਸ ਦਾ ਮੋਸਟ ਸਟੇਬਲ ਯੂਨੀਵੈਲੈਂਟ ਆਕਸੀਡੇਸ਼ਨ ਸਟੇਟ ਇਜ਼ ਸ਼ੋਨ ਬਾਈ, ਦੇਖੋ ਜੀ ਆਪਸ਼ਨ ਨੰਬਰ ਬੀ ਸਹੀ ਹੈ, ਇਹਦੇ ਦੁਆਰਾ ਯੂਨੀਵੈਲੈਂਟ ਆਕਸੀਡੇਸ਼ਨ ਹੈ ਜਿਹੜੀ ਮੋਸਟ ਸਟੇਬਲ ਉਹ ਸ਼ੋਅ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਓਜ਼ੋਨ ਲੇਅਰ ਇਜ਼ ਬੀਂਗ ਅਫੈਕਟਡ ਬਾਈ, ਅੱਛਾ ਹੁਣ ਦੇਖੋ ਓਜ਼ੋਨ ਲੇਅਰ ਦਾ ਹੀ ਪਹਿਲੇ ਕੁਸ਼ਚਨ ਆਇਆ ਸੀਗਾ ਅਤੇ ਇੱਕ ਤੁਹਾਨੂੰ ਇਹਦੇ ਨਾਲ ਰਿਲੇਟਡ ਕੁਸ਼ਚਨ ਦੱਸਿਆ ਸੀ ਅਤੇ ਸੈਕਿੰਡ ਕੁਸ਼ਚਨ ਵੀ ਓਜ਼ੋਨ ਲੇਅਰ ਦੇ ਨਾਲ ਰਿਲੇਟਡ ਆ ਗਿਆ। ਦੇਖੋ ਸਾਨੂੰ ਹੁਣ ਆਈਡੀਆ ਹੋ ਜਾਏਗਾ ਨਾ ਕਿ ਓਜ਼ੋਨ ਲੇਅਰ ਹੈ ਜੋ ਉਹ ਤੁਸੀਂ ਡਿਟੇਲ ਦੇ ਵਿੱਚ ਪੜ੍ਹ ਕੇ ਜਾਓਗੇ ਕਿਉਂਕਿ ਇਹਦੇ ਵਿੱਚ ਉਹ ਕੁਸ਼ਚਨ ਆਉਂਦੇ ਆ। ਵੈਸੇ ਵੀ ਜਿਹੜੀਆਂ ਇੱਦਾਂ ਦੇ ਜਿਹੜੇ ਕਨਸੈਪਟ ਹੁੰਦੇ ਆ ਜਿਹੜੇ ਕਿ ਸੁਸਾਇਟੀ ਦੇ ਨਾਲ ਰਿਲੇਟਡ ਹੈ, ਹਿਊਮਨ ਵੈਲਬੀਂਗ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਉੱਤੇ ਕੁਸ਼ਚਨਸ ਆਉਂਦੇ ਹੀ ਆਉਂਦੇ ਆ, ਠੀਕ ਹੈ। ਉੱਥੋਂ ਪੋਲਿਊਸ਼ਨਸ ਹੋ ਗਏ, ਓਜ਼ੋਨ ਲੇਅਰ ਹੋ ਗਿਆ, ਇਹ ਤੁਹਾਡਾ ਪੜ੍ਹ ਕੇ ਜਾਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਇਹਦੇ ਵਿੱਚੋਂ ਦੇਖੋ ਕਲੋਰੋਫਲੋਰੋਕਾਰਬਨ ਸਾਨੂੰ ਪਤਾ ਹੀ ਹੈ ਜੀ, ਇਹ ਤਾਂ ਕਰਦੀਆਂ ਹੀ ਹੈ ਇਫੈਕਟ। ਆਕਸਾਈਡਸ ਆਫ ਨਾਈਟ੍ਰੋਜਨ ਇਹ ਵੀ ਕਰਦੇ ਆ, ਔਰ ਹੈਲੋਜਨਸ ਇਹ ਤਿੰਨੋਂ ਹੀ ਕਰਦੇ ਆ। ਸੋ ਆਲ ਆਫ ਦਾ 3 ਅਬਵ, ਜਦਕਿ ਜਿਹੜੀਆਂ ਕਲੋਰੋਫਲੋਰੋਕਾਰਬਨ ਹੈ ਇਹ ਬਹੁਤ ਜ਼ਿਆਦਾ ਕਰਦੀਆਂ ਅਤੇ ਇਹ ਥੋੜ੍ਹਾ ਘੱਟ, ਪਰ ਇਹ ਤਿੰਨੋਂ ਹੀ ਇਫੈਕਟ ਕਰਦੇ ਆ, ਤਾਂ ਇਹਦਾ ਆਪਸ਼ਨ ਜਿਹੜਾ ਡੀ ਹੈ ਸਹੀ। ਅੱਛਾ ਜੀ ਜਲਦੀ ਨਾਲ ਦੇਖ ਲਓ ਜੀ ਅੱਗੇ 60 ਕੁਸ਼ਚਨ। ਇਨ ਦਾ ਐਨਾਲਿਸਿਸ ਆਫ ਕਲੋਰਾਈਡ ਸਿਲਵਰ ਨਾਈਟ੍ਰੇਟ ਇਜ਼ ਯੂਜ਼ਡ, ਦਾ ਪ੍ਰੈਸੀਪੀਟੇਟ ਆਰ ਸੋਲੇਬਲ ਇਨ ਅਮੋਨੀਆ ਐਂਡ ਲਾਈਕਲੀ ਫਾਰਮੂਲਾ ਆਫ ਕੋਆਰਡੀਨੇਸ਼ਨ ਕੰਪਾਊਂਡ ਇਜ਼ ਆਪਸ਼ਨ ਨੰਬਰ ਏ ਇਜ਼ ਦਾ ਕਰੈਕਟ। ਇਫ ਐਨ ਔਰਗੈਨਿਕ ਕੰਪਾਊਂਡ ਕੰਟੇਨਿੰਗ ਨਾਈਟ੍ਰੋਜਨ ਇਜ਼ ਫਿਊਜ਼ਡ ਵਿਦ ਸੋਡੀਅਮ, ਵਿਚ ਸੋਲਟ ਇਜ਼ ਫੋਰਮਡ, ਕਿਹੜਾ ਸੋਲਟ ਹੁੰਦਾ ਹੈ ਜੀ? ਸੋਡੀਅਮ ਸਾਇਨਾਈਡ, ਆਪਸ਼ਨ ਨੰਬਰ ਏ। 62 ਵਿਚ ਆਫ ਦਾ ਫੋਲੋਇੰਗ ਕੰਪਾਊਂਡ ਕੈਨ ਬੀ ਪਿਓਰੀਫਾਈਡ ਬਾਈ ਸਟੀਮ ਡਿਸਟੀਲੇਸ਼ਨ, ਸਟੀਮ ਡਿਸਟੀਲੇਸ਼ਨ ਦੇ ਨਾਲ ਕਿਹੜਾ ਕੰਪਾਊਂਡ ਪਿਓਰੀਫਾਈ ਕੀਤਾ ਜਾਂਦਾ ਹੈ ਜੀ? ਕਲੋਰੋਬੈਨਜ਼ੀਨ। ਇਨ ਦਾ ਫੋਲੋਇੰਗ ਰਿਐਕਸ਼ਨ ਦਾ ਹਾਈਬ੍ਰਿਡਾਈਜੇਸ਼ਨ ਸਟੇਟ ਆਫ ਵਨ ਆਫ ਦਾ ਕਾਰਬਨ ਐਟਮ ਚੇਂਜਿਸ ਫਰੋਮ, ਠੀਕ ਹੈ, ਇਹ ਤੁਹਾਨੂੰ ਦਿੱਤੀ ਹੋਈ ਹੈ, ਇਹਦੇ ਵਿੱਚੋਂ ਜਿਹੜਾ ਡੀ ਹੈ sp2 to sp ਚੇਂਜ ਹੁੰਦੀ ਹੈ ਜੀ ਹਾਈਬ੍ਰਿਡਾਈਜੇਸ਼ਨ। ਅੱਛਾ ਵਿਚ ਇਜ਼ ਦਾ ਆਰਡਰ ਆਫ ਡਿਕਰੀਜ਼ਿੰਗ ਸਟੇਬਿਲਿਟੀ ਇਨ ਦਾ ਫੋਲੋਇੰਗ ਕਾਰਬੋਕਟਾਇਨ, ਕਾਰਬੋਕਟਾਇਨ ਦੀ ਜਿਹੜੀ ਸਟੇਬਿਲਿਟੀ ਹੈ BS ਇਹਦੇ ਵਿੱਚ ਸਭ ਨੇ ਕੀਤੀ ਹੋਏਗੀ, ਪੜ੍ਹੀ ਹੋਏਗੀ ਡਿਟੇਲ ਦੇ ਵਿੱਚ, ਤਾਂ ਜਿਹੜਾ ਇਹ ਆਰਡਰ ਹੈ ਬਿਲਕੁਲ ਸਹੀ ਹੈ ਆਪਸ਼ਨ ਨੰਬਰ ਏ। ਅਗਰ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ ਕਮੈਂਟ ਕਰਕੇ। 65 ਆਈਡੈਂਟੀਫਾਈ ਦਾ ਬੋਂਡ ਦੈਟ ਅੰਡਰ ਗੋਜ਼ ਏ ਹੈਟਰੋਲੀਟਿਕ ਕਲੀਵੇਜ ਮੋਸਟ ਰੈਡਲੀ, ਕੌਣ ਕਰਦਾ ਹੈ ਜੀ? OH ਬੋਂਡ, ਸੀ ਆਪਸ਼ਨ ਸਹੀ ਹੈ। ਦਾ ਮੇਨ ਪ੍ਰੋਡਕਟ ਅਪਟੇਨਡ ਇਨ ਦਾ ਰਿਐਕਸ਼ਨ ਆਫ 2 ਬਿਊਟੀਨ ਵਿਦ ਐਨ ਬ੍ਰੋਮੋਸਕਸੀਨਮਾਈਡ ਇਜ਼, ਆਪਸ਼ਨ ਨੰਬਰ ਸੀ ਇਜ਼ ਦਾ ਕੋਰੈਕਟ। ਵਿਚ ਇਜ਼ ਦਾ ਮੋਸਟ ਸਟੇਬਲ ਕਨਫਰਮੇਸ਼ਨ ਆਫ ਸਾਈਕਲੋਹੈਗਜ਼ੇਨ, ਇਹ ਤਾਂ ਬਹੁਤ ਹੀ ਜ਼ਿਆਦਾ ਈਜ਼ੀ ਕੁਸ਼ਚਨ ਹੈ। ਦੇਖੋ ਚੇਅਰ, ਇਹ ਤਾਂ ਸਭ ਨੂੰ ਹੀ ਪਤਾ ਹੈ ਜਿਹੜੀ ਚੇਅਰ ਕਨਫਰਮੇਸ਼ਨ ਹੈ, ਇਹ ਮੋਸਟ ਸਟੇਬਲ ਕਨਫਰਮੇਸ਼ਨ ਹੁੰਦੀ ਹੈ ਜੀ ਸਾਈਕਲੋਹੈਗਜ਼ੇਨ ਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ 10 ਕੁ ਕੁਸ਼ਚਨ ਹੈ ਤੁਹਾਨੂੰ ਬਹੁਤ ਜ਼ਿਆਦਾ ਈਜ਼ੀ ਡਾਇਰੈਕਟ ਹੀ ਔਰ ਬੇਸਿਕਸ ਜੇ ਪੁੱਛੇ ਜਾਂਦੇ ਹੈ, ਔਰ 2-3 ਕੁਸ਼ਚਨ ਜਾਂ 4 ਤੁਸੀਂ ਕਹਿ ਸਕਦੇ ਹੋ ਅਪਰੋਕਸੀਮੇਟਲੀ ਜਿਹੜੇ ਕਿ ਪੋਲਿਊਸ਼ਨ ਹੋ ਗਿਆ, ਓਜ਼ੋਨ ਲੇਅਰ ਹੋ ਗਿਆ, ਐਵੇਂ ਦੇ ਜਿਹੜੇ ਕਨਸੈਪਟ ਹੈ ਉਹਨਾਂ ਦੇ ਵਿੱਚੋਂ ਪੁੱਛੇ ਜਾਂਦੇ ਹੈ। ਦਾ ਵਿਨਾਇਲ ਗਰੁੱਪ ਇਜ਼ ਰੀਪ੍ਰਜੈਂਟਡ ਬਾਏ, ਇਹ ਦੇਖੋ ਜੀ ਆਪਸ਼ਨ ਇਹਦਾ ਇਹ ਵਾਲਾ ਸਹੀ ਹੈ। ਪੋਲੀਥੀਨ ਇਜ਼ ਅਪਟੇਨਡ ਬਾਏ ਦਾ ਪੋਲੀਮਰਾਈਜੇਸ਼ਨ ਆਫ, ਇਹ ਵੀ ਬਹੁਤ ਈਜ਼ੀ ਕੁਸ਼ਚਨ ਹੈ, ਪੋਲੀਥੀਨ ਇਥਾਈਲੀਨ ਦੀ ਪੋਲੀਮਰਾਈਜੇਸ਼ਨ ਦੇ ਨਾਲ ਹੁੰਦੀ ਹੈ, ਠੀਕ ਹੈ ਜੀ, ਤਾਂ ਇਹਦਾ ਮੋਨੋਮਰ ਹੈ। 70 ਕੁਸ਼ਚਨ, ਵਿਚ ਆਫ ਦਾ ਫੋਲੋਇੰਗ ਅਲਕਾਈਲ ਹੈਲਾਈਡ ਵਿਲ ਗਿਵ ਹਾਈ ਈਲਡ ਆਫ ਸਬਸਟੀਟਿਊਸ਼ਨ ਪ੍ਰੋਡਕਟ ਅੰਡਰ ਬਾਇਓ ਮੋਲੀਕੂਲਰ ਰਿਐਕਸ਼ਨ ਕੰਡੀਸ਼ਨ, ਆਪਸ਼ਨ ਨੰਬਰ ਏ ਇਜ਼ ਦਾ ਕਰੈਕਟ। ਵਿਚ ਇਜ਼ ਦਾ ਮੇਜਰ ਪ੍ਰੋਡਕਟ ਅਬਟੇਨਡ ਇਨ ਦਾ ਰਿਐਕਸ਼ਨ ਆਫ ਪ੍ਰੋਪਾਇਲ ਬੈਨਜ਼ੀਨ ਵਿਦ ਕਲੋਰੀਨ ਇਨ ਦਾ ਪ੍ਰੈਜੈਂਸ ਆਫ ਯੂਵੀ ਰੇਡੀਏਸ਼ਨ, ਇਸ ਦਾ ਵੀ ਆਪਸ਼ਨ ਨੰਬਰ ਏ। ਸੋ ਲਾਸਟ ਵਾਲੇ 4 ਕੁਸ਼ਚਨ ਰਹਿ ਗਏ ਜੀ ਸਾਡੇ, ਜਲਦੀ ਨਾਲ ਦੇਖ ਲਓ ਇਹ ਕੁਸ਼ਚਨ ਵੀ। 72 ਦਾ ਰਿਐਕਸ਼ਨ ਆਫ ਟਰਸ਼ਰੀ ਬੁਟਾਈਲ ਬਰਮਾਈਡ ਵਿਦ ਸੋਡੀਅਮ ਮਿਥੋਕਸਾਈਡ ਗਿਵਸ, ਕੀ ਆਉਂਦਾ ਜੀ? ਆਈਸੋਬੁਟਾਈਲੀਨ ਮਿਲਦਾ ਸਾਨੂੰ। ਵਿਚ ਆਫ ਦਾ ਫੋਲੋਇੰਗ ਰਿਐਕਸ਼ਨ ਵਿਲ ਨੋਟ ਰਿਜ਼ਲਟ ਇਨ ਦਾ ਫਾਰਮੇਸ਼ਨ ਆਫ ਕਾਰਬਨ ਕਾਰਬਨ ਬੋਂਡਸ, ਕਾਰਬਨ ਕਾਰਬਨ ਬੋਂਡਸ ਕਿਹਦੇ ਵਿੱਚ ਨਹੀਂ ਬਣਦੇ ਜੀ? ਕੈਨਜ਼ਾਰੋ ਰਿਐਕਸ਼ਨ ਦੇ ਵਿੱਚ, ਠੀਕ ਹੈ। ਅਤੇ ਜਿਹੜਾ ਇਹ 74 ਕੁਸ਼ਚਨ ਹੈ, ਅਗੇਨ ਇਹ ਐਵੇਂ ਦਾ ਕੁਸ਼ਚਨ ਸੀਗਾ, ਦੇਖ ਸਕਦੇ ਹੋ ਤੁਸੀਂ, ਜਿਹਦਾ ਆਂਸਰ ਤੁਹਾਨੂੰ ਆਂਸਰ ਕਿਹਦੇ ਵਿੱਚ ਨਹੀਂ ਮਿਲਿਆ, ਸੋ ਇਹ ਤੁਸੀਂ ਖੁਦ ਤੋਂ ਇੱਕ ਵਾਰੀ ਕਰ ਲੈਣਾ ਹੈ, ਦੇਖ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਲਾਸਟ ਕੁਸ਼ਚਨ ਦੇਖ ਲਓ ਜੀ, ਐਲਡੀਹਾਈਡ ਐਂਡ ਕੀਟੋਨਸ ਅੰਡਰ ਗੋ ਐਡੀਸ਼ਨ ਰਿਐਕਸ਼ਨ ਵਿਦ, ਇਹ ਵੀ ਈਜ਼ੀ ਹੈ, ਹਾਈਡਰੋਜਨ ਸਾਇਨਾਈਡ ਦੇ ਨਾਲ ਇਹ ਕਰਦੇ ਆ ਜੀ ਐਡੀਸ਼ਨ ਰਿਐਕਸ਼ਨ। ਸੋ ਐਲਡੀਹਾਈਡ ਕੀਟੋਨਸ ਦੀਆਂ ਬਾਕੀ ਵੀ ਤੁਸੀਂ ਪੜ੍ਹ ਲੈਣੀਆਂ। ਸੋ ਇਹ ਸੀਗਾ ਜੀ ਫੁੱਲੀ ਸੋਲਵ ਜਿਹੜਾ ਕੈਮਿਸਟਰੀ ਦਾ ਪੇਪਰ, ਜਿਹੜਾ ਕਿ ਪ੍ਰੀਵੀਅਸ ਈਅਰ ਪੇਪਰ ਹੈ। ਆਈ ਹੋਪ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਬਹੁਤ ਹੈਲਪਫੁੱਲ ਰਹੀ ਹੋਏਗੀ ਅਤੇ ਬਹੁਤ ਹੈਲਪ ਤੁਹਾਡੀ ਕਰੇਗੀ ਪ੍ਰੈਪਰੇਸ਼ਨ ਦੇ ਲਈ। ਸੋ ਐਵੇਂ ਹੀ
ਤੁਹਾਡੀ ਹੈਲਪ ਹੁੰਦੀ ਰਹੇ ਰੈਗੂਲਰ ਵੀਡੀਓ ਸਾਨੂੰ ਮਿਲਦੀਆਂ ਰਹਿਣ ਸਾਡੇ ਚੈਨਲ ਗੁਰੂ ਐਡਕੋਮ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈੱਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਹਿਣ ਸੋ ਬੈਸਟ ਆਫ ਲੱਕ ਥੈਂਕਸ ਫੋਰ ਵਾਚਿੰਗ